जनहितैषी, टीआरपी नहीं खरीदते, भरोसा जीतते हैं हम। रोडवेज पनबस कर्मचारियों के वलों लगातार अपनिया हकी मंगा नूं लै के मौजूदा सरकार खिलाफ विरोध जताया जा रहा है। इसे दे तहत लुधियाना दे बस स्टैंड ते पंजाब रोडवेज पनबस कर्मचारी अते ठेका मुलाजमान दे वलों प्रदर्शन किया अते नवे मुख्यमंत्री चरणजीत सिंह चन्नी नूं जल्द ही कच्चे मुलाजमान नूं पक्के करन दी अपील की। इस दौरान यूनियन दे आगू सतनाम सिंह सत्ता अते होरना आगुआं ने कहा कि लगातार पंजाब सरकार दे खिलाफ उन्हां वलों संघर्ष जारी है। उन्होंने कहा कि अज भी 2 घंटियां दे लई असीं 27 डिपुआं दे बस स्टैंड बंद किए गए ने। बस मोर्चे दी विच टीचर ते विच आंगनवाड़ी वाले पंजाब दे कोने कोने तो कोई भी अहिजा नहीं सी। काम भी सानू तां ही चंगा लगूगा जे साडा महकमा रहूगा। उन्हां दे दिलां दे विच हजे भुलेखा वा कि महकमा चलदा रहूगा, पर साथी नूं दस दिंदे आ वी जे अज हरियाणे दी सांझ मिली जायज़ मंगा ने क्यों लंबे समय तो असी पहला बाद सरकार रही तो हम कैप्टन की सरकार आ जो कैप्टन की सरकार आई है उन्हें पहला वादे किए थे भी जो मेरी सरकार सत्ता दे विच आऊगी तो मैं रोडवे बसा पाऊँगा तो लोगों को घर घर रुजगार दूंगा, पर सरकार ने अपने वादे कोई पूरे नहीं किए हैं। जिहड़ा मुंडे 6 तो अणमिथली हड़ताल की 14 नूं कैबिनेट की मीटिंग हुई तो मीटिंग दे विच बन्ने भी 30% असी तनखाहां वधावांगे तो बाकी 8 दिन का इन्होंने समा लिया भी लैगर कि जिहड़े मुलाजम ने इन्हां लैगर किया जाऊगा। जे सरकार चाहे तो 1 घंटे के रेगुलर कर सकती है, जदों के सरकार को नहीं गा कि चीज़ की घाट है भी जी सरकार नहीं कर सकती। सरकार तो अपने वादे तो भज रही है, जिहड़ी 800 बस पाउणी दी वह भी इन्होंने हजे तक नहीं पाई हैगी, वह भी बिचे रख गए हैं। तो असं तो यही सरकार तो मंग करते हैं भी हुण इन्होंने चरणजीत सिंह जी चन्नी जिन्हां नूं अज CM बनाया वा वह उन्होंने असी आस करते हैं भी उन्हां दी वीडियो भी वायरल हुई है भी मैं घर घर जिहड़े गरीब लोग दबका दे उहदे बच्चे ने उन्हां दे नौकरी का मैं प्रबंध करूँगा। असी उन्हां दी आस रखते हैं भी जे अपने गरीब दलतों के देखोगे ये लोगों की तुम सुनोगे तो दलत थोड़े नाल मोढ़े ना मोढ़ा ला के चलन गए। देखो जी ये मैनेजमेंट का काम आ जी, मैं मैनेजमेंट को चाहिए भी जिहड़ियां तस्वीर ने ला देनियां चाहिए ने ते पोस्टर बस स्टैंड के भी हजे उस तरह के लगे हुए ने CM साहब के हजे तक नहीं लाए हजे तक ये मैनेजमेंट जिम्मेवार है, मैनेजमेंट है जी जिम्मेवार। अज जिहड़ियां असी बस स्टैंड 2 घंटे बंद करे 10 तो 12 बजे तक सरकार के खिलाफ रोस प्रदर्शन कर रहे हैं क्योंकि जिहड़ी साडी हड़ताल असी पिछे कर रहे थे अणमिथे समय की कैप्टन सरकार ने कितने ना कि सानू भरोसे दे के कि थोड़े जिहड़ियां मंगा का हल करिया जाऊगा। हड़ताल नूं पोस्टपोन करवाया गया पर साडी जिहड़ी कोई भी जिहड़ियां मंगा मीटिंग दे विच मन्नियां गईयां सी उन्हां दी कोई भी अजे चिट्ठी नहीं कढ़ी गई, लागू नहीं करिया गया। इस करके अज असीं सरकार नूं जगाउणा चाहुंदे आ 2 घंटे बस स्टैंड बंद करके। जेकर फिर भी सरकार नहीं सुणदी 11, 12 ते 13 तरीक की असीं हड़ताल जिहड़ी आ फिक्स करी आ 12 तरीक नूं CM साहब की कोठी का जिहड़ा घराओ करिया जाऊगा।
ਕਦੋਂ ਕਿੱਥੇ ਜਾਵਾਂਗੇ 12 ਤਰੀਕ ਨੂੰ ਸੀਐਮ ਸਾਹਿਬ ਦੀ ਕੋਠੀ ਦਾ ਘਰਾਓ ਕਰਿਆ ਜਾਊਗਾ ਜੇਕਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋਊਗਾ ਤਾਂ ਉਸ ਤੋਂ ਬਾਅਦ ਵੀ ਜੇਕਰ ਮੰਗਾਂ ਹੱਲ ਨਹੀਂ ਹੁੰਦਾ ਤਾਂ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਕਰਕੇ ਫਿਰ ਅਸੀਂ ਇਹਨਾਂ ਦੇ ਭਰੋਸੇ 'ਚ ਨਹੀਂ ਆਉਣਾ ਤੇ ਕੰਟੀਨਿਊ ਹੜਤਾਲ ਚੱਲਦੀ ਰਹੂਗੀ ਅਸੀਂ ਪਿੱਛੇ ਬੜੇ ਲੰਬੇ ਸਮੇਂ ਤੋਂ ਜਿਹੜਾ ਆਪਣਾ ਸੰਘਰਸ਼ ਆ ਉਹ ਕਰਦੇ ਆ ਰਹੇ ਹਾਂ ਅਤੇ ਅੱਜ ਦਾ ਜਿਹੜਾ 2 ਘੰਟੇ ਦਾ ਪ੍ਰੋਟੈਸਟ ਸੀ ਸਾਡੀ 14 ਤਰੀਕ ਨੂੰ ਮਾਣਯੋਗ ਕੈਪਟਨ ਸੰਧੂ ਸਾਹਿਬ ਨਾਲ ਅਤੇ ਸਾਡੇ ਜਿਹੜੇ ਉੱਚ ਅਧਿਕਾਰੀ ਸੀ ਪਨਬਸ PRTC ਦੇ ਉਹਨਾਂ ਨਾਲ ਮੀਟਿੰਗ ਹੋਈ ਜਿਹਦੇ ਵਿੱਚ ਸਾਡਾ 30% ਤਨਖਾਹ ਦਾ ਜਿਹੜਾ ਵਾਧੂ ਜਿਹੜਾ ਵਾਧਾ ਕੀਤਾ ਗਿਆ ਸੀਗਾ ਅਤੇ ਇੱਕ ਜਿਹੜੇ ਸਾਡੇ ਨੌਕਰੀਆਂ ਤੋਂ ਕੱਢੇ ਮੁਲਾਜ਼ਮ ਬਹਾਲ ਕਰਨ ਲਈ ਅਤੇ ਇੱਕ ਜਿਹੜਾ ਸਾਡਾ 5% ਸਲਾਨਾ ਜਿਹੜੀ ਤਨਖਾਹ ਵਧਣੀ ਆ ਉਹਦੇ ਬਾਰੇ ਸੰਬੰਧ ਵਿੱਚ ਚਿੱਠੀ ਕੱਢਣੀ ਸੀਗੀ ਉਹ ਅਜੇ ਤੱਕ ਸਾਡੇ ਉੱਚ ਅਧਿਕਾਰੀ ਰੱਖੀ ਬੈਠੇ ਆ ਪਰ 2018 ਦੇ ਵਿੱਚ ਵੀ CM ਸਾਹਿਬ ਨੇ ਇੱਕ ਚਿੱਠੀ ਕੱਢੀ ਸੀ ਜਿਹੜੇ ਕਿ ਡਿਊਟੀ ਦੇ ਰੇਟਾਂ ਦੇ ਮੁਤਾਬਕ ਡਿਊਟੀ ਦਾ ਜਿਹੜਾ DC ਰੇਟ ਆ ਉਹ ਸਾਡੇ 'ਤੇ ਲਾਗੂ ਹੋਣਾ ਸੀਗਾ ਉਹ ਵੀ ਇਹਨਾਂ ਸਾਡੇ ਉੱਚ ਅਧਿਕਾਰੀਆਂ ਨੇ ਹਜੇ ਤੱਕ ਸਾਡੇ 'ਤੇ ਲਾਗੂ ਨਹੀਂ ਕੀਤਾ ਅਤੇ ਇਸੇ ਤਰ੍ਹਾਂ ਹੀ ਹੁਣ 30% ਦਾ ਵਾਧਾ ਸੀ ਉਹ ਵੀ ਹਜੇ ਤੱਕ ਲਾਗੂ ਨਹੀਂ ਕੀਤਾ ਜਿਹਦੇ ਸੰਬੰਧ ਦੇ ਵਿੱਚ ਅੱਜ 2 ਘੰਟੇ ਸਾਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੋ ਰਹੇ ਸਰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ 10 ਤੋਂ 12 ਵਜੇ ਦਾ ਸਾਡਾ ਇਹ ਪ੍ਰੋਗਰਾਮ ਸੀ ਜਿਹੜੇ ਯਾਤਰੀ ਪਰੇਸ਼ਾਨ ਹੋ ਰਹੇ ਨੇ ਉਹਨਾਂ ਦਾ ਵੀ ਪ੍ਰਬੰਧ ਕੀਤਾ ਸਾਡਾ ਕੋਈ ਜਿਹੜੇ ਯਾਤਰੀ ਪਰੇਸ਼ਾਨ ਹੋ ਰਹੇ ਆ ਆ ਸਾਡਾ ਕੋਈ ਸ਼ੌਂਕ ਨਹੀਂਗਾ ਉਹ ਸਾਡੇ ਹੀ ਭੈਣ ਭਰਾ ਜਿਹੜੇ ਖਰਾਬ ਹੋ ਰਹੇ ਖੱਜਲ ਖਵਾਰ ਹੋ ਰਹੇ ਆ ਪਰ ਅਸੀਂ ਤਾਂ ਸਰਕਾਰ ਤੋਂ ਆਸ ਕਰਦੇ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਸਾਨੂੰ ਸਟ੍ਰਾਈਕਾਂ ਹੜਤਾਲਾਂ ਕਰਨੀਆਂ ਪੈਂਦੀਆਂ ਨਾ ਕਰਨੀਆਂ ਪੈਣ ਇੱਕ ਸਾਡੇ ਮਹਿਕਮੇ ਦੇ ਵਿੱਚ ਪਬਲਿਕ ਦੀ ਸੇਵਾ ਨੂੰ ਇੱਤਿਹਾਤ ਰੱਖਦੇ ਹੋਏ PRTC ਦੇ ਪਨਬਸ ਵਿੱਚ ਘੱਟੋ ਘੱਟ 10,000 ਗੱਡੀਆਂ ਪੂਰੀਆਂ ਕੀਤੀਆਂ ਜਾਣ ਜਿਹਦਾ ਕਰਕੇ ਲੋਕਾਂ ਨੂੰ ਸੁਵਿਧਾ ਬੜੇ ਵਧੀਆ ਸੱਜੇ ਢੰਗ ਨਾਲ ਦੇ ਸਕੀਏ ਸਰ ਦੇਖਿਆ ਜਾਵੇ ਜਿੱਦਾਂ ਹੁਣ TP ਬਦਲ ਗਈ ਹੈ ਪਹਿਲਾਂ ਤੁਸੀਂ ਪੁਰਾਣੇ ਮੰਤਰੀਆਂ ਨੂੰ ਦਿੱਤੀ ਹੈ ਆਪਣੀਆਂ ਜਿਹੜੀਆਂ ਮੰਗਾਂ ਸੀ ਹੁਣ ਨਵੇਂ ਮੰਤਰੀ ਦੇ ਚਿਹਰੇ ਆ ਚੁੱਕੇ ਹੋਏ ਨੇ ਕੀ ਉਹਨਾਂ ਕੀ ਮੈਂ ਕਹਿਣਾ ਚਾਹੁੰਦਾ ਜਿਹੜਾ ਅੱਜ ਦਾ 2 ਘੰਟੇ ਦਾ ਪ੍ਰੋਗਰਾਮ ਸੀ ਜਿਹੜੇ ਪੁਰਾਣੇ ਮੰਤਰੀਆਂ ਨੇ ਸਾਨੂੰ ਕਿਹਾ ਸੀਗਾ ਉਹ ਤਾਂ ਤਕਰੀਬਨ ਸਾਡੇ ਉੱਚ ਅਧਿਕਾਰੀਆਂ ਨੇ ਉਹਦੀ ਫਾਈਲ ਬਣਾ ਹੀ ਲਈ ਸੀ ਪਰ ਉਹ ਸਾਡੇ 'ਤੇ ਲਾਗੂ ਕਰਨਾ ਬਣਦਾ ਸੀ ਪਰ ਉਹਨਾਂ ਨੇ ਵੀ ਹਜੇ ਤੱਕ ਸਾਡੇ ਉੱਚ ਅਧਿਕਾਰੀਆਂ ਨੇ ਲਾਗੂ ਨਹੀਂ ਕੀਤਾ ਪਰ ਜਿਹੜਾ ਆਉਣ ਵਾਲਾ ਸਮਾਂ ਸਾਨੂੰ CM ਸਾਹਿਬ ਇੱਕ ਪੋਸਟਾਂ ਪਾ ਰਹੇ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਆ ਵੀ ਅਸੀਂ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਾਂਗੇ ਪਰ ਅਸੀਂ ਉਹਨਾਂ ਨੂੰ ਇਹ ਵੀ ਆਸ ਕਰਦੇ ਹਾਂ ਉਹ ਕਹਿੰਦੇ ਸਾਨੂੰ ਸਮਾਂ ਦਿਓ ਜਿਹੜਾ ਸਾਡਾ 29 ਤਰੀਕ ਦਾ ਬੰਦ ਕਰਨ ਦਾ ਐਲਾਨ ਸੀ ਅਸੀਂ ਉਹਨਾਂ ਨੂੰ ਪੋਸਟਪੋਨ ਕਰਕੇ ਅੱਗੇ 11 12 13 ਤਰੀਕ ਤੇ ਲੈ ਗਏ ਆ ਤੇ 11 12 ਤਰੀਕ ਨੂੰ ਸਟ੍ਰਾਈਕ ਕੀਤੀ ਜਾਊਗੀ ਜੇਕਰ ਸਾਡੀਆਂ ਮਾਣਯੋਗ ਮੁੱਖ ਮੰਤਰੀ ਨੇ ਮੰਗਾਂ ਨਾ ਮੰਨੀਆਂ ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਗੁਰਪ੍ਰੀਤ ਸਿੰਘ ਬੜਾਇਆ ਚਾ ਮੈਂ ਪਨਬਸ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ ਡਿਪੂ ਦਾ ਮੀਤ ਪ੍ਰਧਾਨ ਹਾਂ ਜੀ ਹਾਲੇ ਵੀ ਪੋਸਟਰ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ ਦੇ ਲੱਗੇ ਉਤਾਰ ਦਿੱਤੇ ਗਏ ਸੀ ਕੀ ਲੱਗਦਾ ਜੀ ਅੱਜ ਪੋਸਟਰ ਵੀ ਲੱਗੇ ਸਾਰੀਆਂ ਬੱਸਾਂ ਤੇ ਦਿਖਾਈ ਦੇ ਰਹੇ ਹਲੇ ਉਤਾਰੇ ਨਹੀਂ ਗਏ ਦੇਖੋ ਜਿਹੜੇ ਪੋਸਟਰ ਬਦਲ ਦੀ ਗੱਲ ਆ ਗਈ ਇਹ ਜਦੋਂ ਸਰਕਾਰਾਂ ਬਦਲਦੀਆਂ ਨੇ ਅਕਸਰ ਹੀ ਸਰਕਾਰਾਂ ਪੁਰਾਣੇ ਮੰਤਰੀਆਂ ਦੇ ਜਿਹੜੇ ਪੋਸਟਰ ਨੇ ਬਦਲੇ ਜਾਂਦੇ ਨੇ ਪਰ ਹਜੇ ਤੱਕ ਪੰਜਾਬ ਰੋਡਵੇਜ਼ ਨੂੰ ਕੋਈ ਵੀ ਜਿਹੜਾ ਆਰਡਰ ਕਿਸੇ ਵੀ ਵੱਲੋਂ ਪ੍ਰਾਪਤ ਨਹੀਂ ਹੋਇਆ ਉਹ ਜਿਹੜੇ ਆਰਡਰ ਆਏ ਸੀ ਉਹ PRTC ਨੂੰ ਆਏ ਨੇ ਅਤੇ PRTC ਜਿਹੜੀ ਆ ਉਹ ਤਕਰੀਬਨ ਪੋਸਟਰ ਉਤਾਰ ਚੁੱਕੀ ਹੈ ਜਦੋਂ ਸਾਡੀ ਮੈਨੇਜਮੈਂਟ ਨੂੰ ਇਸ ਸੰਬੰਧੀ ਕੋਈ ਚਿੱਠੀ ਜਾਂ ਕੋਈ ਨੋਟਿਸ ਆ ਜਾਏਗਾ ਤਾਂ ਇਹ ਪੋਸਟਰ ਵੀ ਉਤਰ ਜਾਣਗੇ ਜੀ ਤੇ ਪਨਬਸ ਨੂੰ ਨਹੀਂ ਆਏ ਹਲੇ ਨਹੀਂ ਪਨਬਸ ਨੂੰ ਅਜੇ ਤੱਕ ਕੋਈ ਨੋਟਿਸ ਨਹੀਂ ਆਇਆ ਇਸ ਸੰਬੰਧ ਵਿੱਚ ਉਹਨਾਂ ਦੇ ਲੱਗੇ ਹੋਏ ਨੇ ਜੀ ਉਹਨਾਂ ਦੇ ਲੱਗੇ ਹੋਏ ਸਾਡਾ ਇੱਕ ਜਿੰਦਾਬਾਦ ਕੱਚੇ ਮੁਲਾਜ਼ਮਾਂ ਦਾ ਇੱਕ ਜਿੰਦਾਬਾਦ ਪੂਰੀਆਂ ਕਰੋ ਪੂਰੀਆਂ ਕਰੋ ਕੱਚੇ ਮੁਲਾਜ਼ਮ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਕੱਚੇ ਮੁਲਾਜ਼ਮ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਜਿੰਦਾਬਾਦ ਸਾਡਾ ਇੱਕ ਜਿੰਦਾਬਾਦ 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 ਠੇਕੇਦਾਰੀ ਸਿਸਟਮ ਬੰਦ ਕਰੋ ਬੰਦ ਕਰੋ ਪ੍ਰਬੰਧ ਕਰੋ ਪ੍ਰਬੰਧ ਕਰੋ ਪ੍ਰਬੰਧ ਕਰੋ ਪੱਕੀ ਭਰਤੀ ਦਾ ਪ੍ਰਬੰਧ ਕਰੋ ਪ੍ਰਬੰਧ ਕਰੋ ਪ੍ਰਬੰਧ ਕਰੋ ਸਾਡਾ ਇੱਕ ਜਿੰਦਾਬਾਦ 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 ਕੱਚੇ ਕਾਮਿਆਂ ਦਾ ਇੱਕ ਜਿੰਦਾਬਾਦ ਸਾਥੀ ਜੀ ਆਪਾਂ ਨੂੰ ਭਲੀ ਭਾਂਤ ਪਤਾ ਹੈ ਸਰਕਾਰ ਦੇ ਦਿੱਤੇ ਹੋਏ ਆਪਾਂ ਨੂੰ ਜਿਹੜੇ ਝੂਠੇ ਆਸ਼ਵਾਸਨ ਨੇ यदि आपको हमारी ये वीडियो पसंद आई तो हमारे चैनल को लाइक शेयर और सब्सक्राइब करें ऐसी और अपडेट्स देखने के लिए बेल आइकॉन जरूर दबाएं।